जिन्ना मर्जी असीं सोची जाइए है ना कि असीं मतलब जिहड़ी चीज़ पई है उसे नाल ही सार लाँगे, सारना की है स्पैशली चीज़ बना रही है। मैं तो मेरे हस्बैंड कह रहे थे जिस तरह कल इन्हां दी छुट्टी सी, मैनू कहिंदे नॉन वेज तेरे हत्थां दा मतलब किन्ने देर हो गया खाधा नहीं। मैं कोई गल नहीं, लिओ तुसीं। कल शाम नूं मैं उठी है ना ते लेटी हुई सी, पता नहीं क्यों ठंड दे नाल ना इस तरह ही होया रहिंदा वी जिवें लेटे रहो है ना, कंबल लै लो। तो कल असीं गए भी नहीं कितें है ना, जिवें मैं तुहानूं दस्सिया सीगा वीडियो दे विच, ते मतलब ठंड जी लगती सी इन्हां नूं वी पए सीगे। मैं कहा चल कोई गल नहीं रैसट कर लो है ना। फिर उस तो बाद देख लो जी, मैं इन्हां नूं कहा मैं कहा लिओ है ना नाल आपां पनीर की भुर्जी बना लैंदे आ, कल संडे है ना, कल नूं सवेरे मैं कहा आपां जल्दी उठ के ते कपड़े वगैरह सर्दियां के कढ लाँगे, धुप्प लवा लाँगे है ना। वैसे तो अज कल ना धुप्प नहीं निकल रही, तुहानूं मैं दस्सां ते चंडीगढ़ तो नहीं निकल रही धुप्प है ना, जिवें तेज़ वाली धुप्प हुंदी उह नहीं निकल रही, बस एवें मध्यम मध्यम हुंदी है धुप्प। ते मैनूं कहिंदे चलो ठीक है, मैं कहा सब्जी तो मैं बना ही रही हाँ, नाले तो नॉन वेज बच ही जाता पूरा लगता नहीं है है ना। मैं कहा नाले आपां पनीर की भुर्जी बना लें, मैनू कहते चलो ठीक है, तो जो कुछ असं सोचते ना कदे भी नहीं होंगे सानू रसोई के वड़ना ही पैंदा है ना। तो वो अगे आप वीडियो के गल करा नाले देखा है ना। तो सब तो ज़्यादा काम होंगे रसोई का है ना, क्योंकि ढिड अपना तीनों टाइम रोटी मंगता है, सानू रसोई के वड़ के है ना। आप एक डंग लियावे है ना बाहरों, रोटी दो डंग लियावे, तीसरे डंग नहीं खाधी जाती है ना, या फिर एक डंग आप सब्जी लियाने तो दो डंग खा लें है ना, वह भी हो जाता है। पर हर टाइम बाहरों लिया के नहीं गुजारा है ना, कुछ ना कुछ तो घर का सानू बना पैंदा हैगा। होर नहीं तो आटा गुन के नून मिर्चा वाले परौंठे बना लो है ना। लो जी नॉन वेज भी तैयार है, नाल अपनी पनीर की भुर्जी भी तैयार है, तो बहुत वधिया देख लो पनीर की भुर्जी भी बन गई पूरे कहते ना स्टाइल मार के बनाई सी। मैं कहा चल सवेर हेलो तक गुड मॉर्निंग, किवें हो तुसी सारे जाने? असी तो हुण चाह पी के बैठे हाँ है ना, तो टाइम कितना हो चुके है? 9:30 हो गए हैं, 9:30 हो चुके हैं। नान की तैयारी कर रहे हैं, नान की तैयारी कर रहे हैं, और मैं नाश्ता बनाऊंगी। परोंठे कादे वाले खाओगे आज तुसी? मूलियां वाले। हाँ मौसम तो पै चुका है फर्क, जिस तरह मैं कल तुहानू दस रही सी है ना, ठंडा हो गया ना मौसम, हुण गर्म पानी करके सानू नहाना पैंदा है ना। तो चलो जी हुण करिए आपां अगे का काम शुरू, ठीक है? थोड़ी देर तक थोनू मिलते हैं, ठीक है? इस तरह ही तुसी साडे नाल बने रहना। फिर मैं सोचा मैं क्या चल हूँ भी है ना सवेरे नाश्ते का भी इस तरह नून मिर्चा वाले परौंठे खा लाँगे। मैं वैसे पूछे इन्हों, मैं क्या तुसी भुर्जी भी है ना थोड़ी जी बन जाती है पाइया पनीर की भी, तो वैसे तो 100 रुपये का ही पनीर लिया असी मैं तो जिमें लिया उ दस दिनी हूँ थोड़ू है ना। वैसे पाइया 90 रुपये का मिलता है, पता नहीं 85 रुपये का मिलता है ना, तो तुम भी जरूर दस्यो ठीक है, जितों जितों साड़ी वीडियो देख रहे हो। असी 100 रुपये का पनीर लिया कहना ही मतलब है, मैं तो सोचा सी तो मैं इन्होंने कहा मैं पनीर लैके जाना है मतलब भुर्जी, मैंने कहने हाँ मड़े चला दो ना एक नंबर दे। ओ मैं 3 कुंजा बेलता सी ना, फिर 3 कुंजा बना लूंगी। चल एक कोई बनाऊंगी फिर तुसी एक। हां एक कोई खाना है। दो ना यार 100 ग्राम दूध बना रहा हूं, अभी 100 ग्राम दूध हो गया, शाम को भी खा लेंगे। शाम को ले रहा हूं ना। ओ बड़ा भारी बन रहा है। फिर ना भाई मेरा हासा निकल गया है ना, जिवें मैं इन्हों कहा मैं क्या तुसी पनीर की भुर्जी लै जाओ नाल बनी पई है, मैं क्या शायद कह देंगे है ना भी दोपहरे खा लाँगे अपना, पर कहते नहीं मैनू दे दे। मैं क्या लै भाई हूँ पनीर की भुर्जी निकल गई हूँ कितने बचनी है हूँ तो मैनू कुछ ना कुछ दोपहरे बनाना ही पवेगा है ना। चल मैं कोई गल नहीं, तो फिर मैं इन्हों तो भाई रोटी पैक करके देती है ना, तो मैं कहा चल तुसी तो है ना ऑफिस जाओ तो खाओ अपनी रोटी। वैसे मैंने एक गल नहीं समझ आई, इतों लै जाते जॉन्स और ऑफिस खा लेंगे, मैंने यही चीज़ समझ नहीं आई है ना
ਹਾਏ ਰੱਬਾ, ਕਈ ਵਾਰ ਨਾ ਮੇਰਾ ਹਾਸਾ ਇਕੱਲੀ ਤਾਂ ਇੰਨਾ ਨਿਕਲ ਜਾਂਦਾ ਬਹੁਤ ਹੀ ਜ਼ਿਆਦਾ, ਹੈ ਨਾ। ਫਟਾਫਟ ਪਰੌਂਠੀ ਬਣਾ ਦੇ, ਹੈ ਨਾ, ਹਜੇ ਮੀਟਿੰਗ ਤੋਂ ਪਹਿਲਾਂ ਜਾਂਦੇ ਆ, ਬਸ ਉੱਥੇ ਜਾਣ ਸਾਰੀ ਦੇਖ ਲਓ ਬੈਗ 'ਚੋਂ ਰੋਟੀ ਕੱਢਣਗੇ, ਖਾਣ ਲੱਗ ਜਾਣਗੇ। ਮੈਂ ਕਿਹਾ ਇੱਥੇ ਮੇਰੇ ਨਾਲ ਖਾ ਲਓ, ਹੈ ਨਾ, ਆਪਾਂ ਇਕੱਠੇ ਬੈਠ ਕੇ ਖਾ ਲੈਂਦੇ ਹਾਂ। ਭਾਈ ਫਿਰ ਮੇਰਾ ਕੀ ਬਣਿਆ ਮੈਂ ਦੱਸਦੀ ਹਾਂ ਤੁਹਾਨੂੰ। ਆਲੂ ਮੇਥੀ ਦੀ ਥੋੜ੍ਹੀ ਜਿਹੀ ਸਬਜ਼ੀ ਪਈ ਸੀ, ਹੈ ਨਾ, ਕੱਲ੍ਹ ਵੀ ਕੱਢੀ, ਹੈ ਨਾ, ਅਤੇ ਅੱਜ ਵੀ ਕੱਢੀ, ਅਤੇ ਕੱਲ੍ਹ ਕੱਢੀ, ਅਤੇ ਮੈਨੂੰ ਕਹਿੰਦੇ ਫਟਾਫਟ ਦੇ ਦੇ ਰੋਟੀ ਕਾਹਲੀ ਦੇ ਵਿੱਚ, ਅਤੇ ਮੈਂ ਅਚਾਰ ਨਾਲ ਹੀ ਪੈਕ ਕਰਤੀ ਇਹਨਾਂ ਨੂੰ, ਅਤੇ ਇਸ 'ਤੇ ਨਾ ਆਲੂ ਮੇਥੀ ਦੀ ਸਬਜ਼ੀ, ਅਤੇ ਮੇਰਾ ਮਨ ਸੀਗਾ ਸੋ ਮੈਨੂੰ ਮਿਲ ਗਈ ਚੀਜ਼, ਹੈ ਨਾ। ਅੱਜ ਫਿਰ ਮੈਂ ਪਨੀਰ ਦੀ ਭੁਰਜੀ ਨਹੀਂ ਖਾਧੀ, ਆਲੂ ਮੇਥੀ ਦੀ ਪਰੌਂਠੀ ਬਣਾ ਕੇ ਖਾਧੀ, ਇੰਨੀ ਸਵਾਦ ਲੱਗੀ ਬਹੁਤ ਹੀ ਜ਼ਿਆਦਾ। ਫਿਰ ਦੇਖ ਲਓ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਭਾਈ, ਜੌਨ ਸਰ ਰੋਟੀ ਖਾਣ ਲੱਗ ਜਾਂਦੇ ਆ, ਹੈ ਨਾ, ਅਤੇ ਫਿਰ ਮੈਂ ਬਸ ਮਨ ਦੇ ਵਿੱਚ ਬਹੁਤ ਸਾਰੇ ਸਵਾਲ ਜਵਾਬ ਉੱਠਦੇ, ਮੈਂ ਕਿਹਾ ਹੁਣ ਦੱਸ ਕੀ ਕਹਾਂ, ਹੈ ਨਾ। ਇੱਥੇ ਗਰਮ ਗਰਮ ਰੋਟੀ ਖਾ ਲਓ, ਨਾਲ ਤੁਹਾਨੂੰ ਚਾਹ ਦੇ ਦੂੰਗੀ, ਹਜੇ ਮੀਟਿੰਗ ਨਹੀਂ ਸ਼ੁਰੂ ਹੋਈ ਹੁੰਦੀ, ਪਹਿਲਾਂ ਹੀ ਖਾ ਲੈਂਦੇ ਜਾ ਕੇ। ਹਾਏ ਰੱਬਾ, ਬਹੁਤ ਹਸੀ ਮਜ਼ਾਕ ਹੋ ਗਿਆ ਅੱਜ ਤਾਂ, ਹੈ ਨਾ। ਕਈ ਵਾਰ ਤਾਂ ਨਾ ਭਾਈ ਹਾਸਾ ਹੀ ਨਹੀਂ ਰੁਕਦਾ ਹੈਗਾ, ਹੈ ਨਾ। ਅਤੇ ਫਿਰ ਦੇਖ ਲਓ ਜੀ, ਰੋਟੀ ਰੋਟੀ ਖਾ ਕੇ, ਅਤੇ ਫਿਰ ਮੈਂ ਵੀ, ਹੈ ਨਾ, 10 ਕੁ ਮਿੰਟ ਸੋਫੇ 'ਤੇ ਲੇਟ ਗਈ ਆਰਾਮ ਨਾਲ, ਅਤੇ ਸੁਸਤੀ ਜੀ ਆ ਰਹੀ ਸੀਗੀ, ਹੈ ਨਾ। ਅਤੇ ਅੱਜ ਕੱਲ੍ਹ ਜਿਸ ਤਰ੍ਹਾਂ ਮੌਸਮ ਬਾਰ ਬਾਰ ਤੁਹਾਨੂੰ ਮੈਂ ਦੱਸਦੀ ਹਾਂ, ਮੌਸਮ ਚੇਂਜ ਹੋ ਗਿਆ, ਪਤਾ ਨਹੀਂ ਮੈਨੂੰ ਠੰਡ ਲੱਗ ਰਹੀ ਹੈ। ਮੈਂ 4-5 ਦਿਨਾਂ ਦੀ ਨਾ ਪੇਨ ਕਿਲਰ ਖਾ ਰਹੀ ਹਾਂ, ਹੈ ਨਾ, ਅਤੇ ਰੋਜ਼ ਡੇਲੀ। ਹੁਣ ਲਓ ਜੀ, ਆਪਾਂ ਨਹਾ ਕੇ ਆ ਚੁੱਕੇ ਹਾਂ, ਠੰਡ ਤਾਂ ਬਹੁਤ ਜ਼ਿਆਦਾ ਲੱਗ ਰਹੀ ਹੈ, ਪਰ ਹਜੇ ਕੋਟੀਆਂ ਸਵੈਟਰ ਪਾ ਕੇ ਤੁਹਾਡੇ ਸਾਹਮਣੇ ਆਵਾਂਗੇ। ਤੁਸੀਂ ਵੀ ਸੋਚੋਗੇ ਪਤਾ ਨਹੀਂ ਚੰਡੀਗੜ੍ਹ ਬਰਫ਼ ਹੀ ਪੈ ਗਈ ਹੋਈ ਹੈ ਸ਼ਾਇਦ। ਅੱਜ ਕੱਪੜੇ ਕੁੱਪੜੇ ਤਾਂ ਭਾਈ ਨਿਕਲੇ ਨਹੀਂ, ਫਿਰ ਇਹ ਲਾਈਨਿੰਗ ਵਾਲਾ ਸੂਟ ਸੀਗਾ, ਹੈ ਨਾ, ਅਤੇ ਇਹਦੇ ਨਾਲ ਲੈਗਿੰਗ ਜਾਂ ਪਲਾਜ਼ੋ ਨਹੀਂ ਸੀਗਾ, ਇਕੱਲਾ ਕੁੜਤਾ ਹੀ ਬਣਵਾਇਆ ਸੀਗਾ ਮੈਂ, ਅਤੇ ਮੈਂ ਕਿਹਾ ਚੱਲ ਪਾ ਲੈਂਦੀ ਹੈਗੀ ਵਾਈਟ ਲੈਗਿੰਗ ਨਾਲ, ਬਸ ਪਾ ਲਿਆ, ਹੈ ਨਾ। ਅਤੇ ਪਾ ਕੇ ਮੈਂ ਇਹ ਸੋਚ ਲਿਆ, ਮੈਂ ਕਿਹਾ ਚੱਲ ਲਾਈਨਿੰਗ ਵਾਲਾ ਇਸ ਮੌਸਮ 'ਚ ਪੈ ਜੂਗਾ, ਹੈ ਨਾ, 1 ਵਾਰੀ ਪਿਆ 2 ਵਾਰੀ ਪਿਆ, ਹੈ ਨਾ, ਪਾ ਲਵਾਂਗੇ ਕੋਈ ਗੱਲ ਨਹੀਂ। ਅਤੇ ਹਜੇ ਪਾਇਆ ਤਾਂ ਮੈਂ 1 ਵਾਰੀ ਵੀ ਨਹੀਂ, ਹੈ ਨਾ, ਵੀਡੀਓ ਦੇ ਵਿੱਚ ਬਣਾ ਕੇ ਬਸ ਰੱਖ ਲਿਆ ਸੀਗਾ। ਅਤੇ ਇਸ ਤਰ੍ਹਾਂ ਹੀ ਫਿਰ ਮੈਂ ਕਿਹਾ ਚੱਲ ਪਹਿਲਾਂ ਸੋਚਿਆ ਪਲਾਜ਼ੋ ਪਾ ਲਵਾਂ, ਮੈਂ ਕਿਹਾ ਪਲਾਜ਼ੋ ਤੋਂ ਠੰਡ ਲੱਗੂਗੀ, ਹੈ ਨਾ, ਅਤੇ ਜਿਸ ਤਰ੍ਹਾਂ ਮੌਸਮ ਇਸ ਤਰ੍ਹਾਂ ਅਸੀਂ ਐਕਟਿਵਾ ਵਗੈਰਾ 'ਤੇ ਵੀ ਜਾਣਾ ਹੁੰਦਾ। ਪਲਾਜ਼ੋ ਨਾ ਮੇਰੇ ਪਤਲੇ ਹੈ ਗਰਮੀਆਂ ਵਾਲੇ, ਵਾਈਟ ਨਾ, ਅਤੇ ਵਾਈਟ ਤਾਂ ਗਰਮੀਆਂ 'ਚ ਵੈਸੇ ਵੀ ਮਤਲਬ ਪਤਲੇ ਹੀ ਆਪਾਂ ਸਮਾਉਂਦੇ ਹਾਂ, ਹੈ ਨਾ। ਹੁਣ ਮੈਂ ਕੌਫੀ ਬਣਾ ਰਹੀ ਹੈਗੀ ਹਾਂ। ਕੌਫੀ ਕਿਵੇਂ ਬਣਾ ਰਹੀ ਹੈਗੀ ਹਾਂ, ਜਿਸ ਤਰ੍ਹਾਂ ਜਿਵੇਂ ਕੌਫੀ ਔਰ ਚੀਨੀ ਥੋੜ੍ਹਾ ਜਿਹਾ ਮੈਂ 1-2 ਚਮਚੇ ਗਰਮ ਪਾਣੀ 'ਤੇ ਪਾ ਕੇ, ਅਤੇ ਝੱਗ ਚੀਨੀ ਬਣੀ ਜਾਂਦੀ, ਪਤਾ ਕਿਉਂ, ਕਿਉਂਕਿ ਮਤਲਬ ਨਾ ਕੌਫੀ ਵੀ ਥੋੜ੍ਹੀ ਸੀਗੀ ਅੱਜ, ਹੈ ਨਾ, ਘਰ ਬਸ ਛੋਟਾ ਜਿਹਾ ਜਿਹੜਾ 2 ਰੁਪਏ ਵਾਲਾ 1 ਪੈਕਟ ਹੁੰਦਾ ਨਾ, ਉਹੀ ਸੀਗਾ। ਸਾਰਾ ਕੁਛ ਹੀ ਦੱਸ ਦਿੰਦੀ ਹਾਂ ਨਾ ਮੈਂ ਤਾਂ ਵੀਡੀਓ ਦੇ ਵਿੱਚ, ਅਤੇ ਅੱਜ ਕੱਲ੍ਹ ਤਾਂ ਕੀ, ਹੈ ਨਾ, ਲੁਕੋ ਕਾਹਦਾ ਹੈ, ਜੋ ਚੀਜ਼ ਖਾਂਦੇ ਭਾਈ ਉਹੀ ਦੱਸ ਦਾਂਗੇ, ਹੈ ਨਾ। ਅਤੇ ਭਾਈ ਪਤਾ ਨਹੀਂ ਕੀ ਸੀਗਾ ਮੈਂ ਪਾਇਆ, ਫਿਰ ਭਾਈ ਇਸ ਕੱਪ ਦੇ ਵਿੱਚ ਪਾ ਕੇ ਅੱਜ ਮੈਂ ਕੌਫੀ, ਮੇਰੀ ਤਾਂ ਠੰਡ ਹੀ ਨਹੀਂ ਭਾਈ ਬੰਦ ਹੋ ਰਹੀ ਹੈਗੀ, ਹੈ ਨਾ। ਅਤੇ ਕੱਪ ਜ਼ਰੂਰ ਦੱਸਿਓ ਤੁਸੀਂ ਕਿਵੇਂ ਹੈਗੇ। ਆਰਾਮ ਨਾਲ ਬੈਠ ਕੇ ਭਾਈ ਸੋਫੇ 'ਤੇ ਕੌਫੀ ਕੌਫੀ ਪੀ ਕੇ ਫਿਰ ਮੈਂ ਆ ਗਈ, ਹੈ ਨਾ। ਅਤੇ ਫਿਰ ਮੈਂ ਸੋਚਿਆ ਵੀ ਤੂੰ ਇਸ ਤਰ੍ਹਾਂ ਹੀ, ਹੈ ਨਾ, ਕੌਫੀ ਬਣਾ ਕੇ ਪੀ ਲੈਂਦੀ, ਪਰ ਮੈਂ ਸੋਚਿਆ ਸੀ ਮੈਂ 1 ਵਾਰੀ ਬਣਾ ਕੇ ਇਸ ਤਰ੍ਹਾਂ ਨਾ ਜ਼ਰੂਰ ਪੀਊਂਗੀ। ਅਤੇ ਫਿਰ ਭਾਈ ਕੀ ਹੋਇਆ, ਥੋੜ੍ਹੀ ਜਿਹੀ ਗਰਮੈਸ਼ ਆ ਗਈ, ਹੈ ਨਾ, ਬੋਡੀ ਦੇ ਅੰਦਰ। ਵੈਸੇ ਤਾਂ ਮੈਂ ਕੌਫੀ ਬਹੁਤ ਘੱਟ ਪੀਂਦੀ ਹਾਂ, ਤੁਹਾਨੂੰ ਵੀ ਪਤਾ। ਇੱਕ ਗੱਲ ਨਾ ਭਾਈ, ਉੱਦਣ ਲਾਈ ਸੀ ਜਿੱਦਣ ਦੱਸਿਆ ਸੀ ਤੁਹਾਨੂੰ ਪਰਸੋਂ, ਹੈ ਨਾ, ਅਤੇ ਸਾਡੇ ਨਾਲ ਵਾਲੇ ਘਰ ਦੀ ਜਿਹੜੀ ਟਾਹਣੀ ਹੈ ਨਾ ਸਾਡੀ ਛੱਤ 'ਤੇ ਸੀਗੀ। ਮੈਂ ਕਿਹਾ ਭਾਈ ਹੁਣ ਉਹ ਤਾਂ ਹੈ ਨਹੀਂ ਗੇ, ਹੈ ਨਾ, ਅਤੇ ਜੇ ਕੋਈ ਹੋਰ ਨਵਾਂ ਆਇਆ ਭਾਈ ਸਾਨੂੰ ਥੋੜ੍ਹੀ ਐਵੇਂ ਕੋਈ ਦੇ ਦੋਗਾ, ਹੈ ਨਾ, ਗਲ ਗਲ। ਅਤੇ ਮੈਂ ਨਾ ਵੈਸੇ ਇਹਨਾਂ ਨੂੰ ਕਹਿੰਦੇ ਤੁਸੀਂ ਗਲ ਗਲ ਲਿਓ, ਮੈਨੂੰ ਕਹਿੰਦੇ ਨਾ ਨਾ ਨਿੰਬੂ ਦਾ ਚਾਰ ਪਾ ਲਾ। ਮੈਂ ਕਿਹਾ ਲੈ ਭਾਈ ਇਹ ਗਲ ਗਲ ਨਾ ਮੇਰੇ ਹਿੱਸੇ ਹੀ ਸੀਗੀ ਲਿਖੀ, ਹੈ ਨਾ, ਇੱਕ ਗਲ ਗਲ ਸੀ, ਇੱਕ ਛੋਟੀ ਜਿਹੀ ਸੀਗੀ, ਹੈ ਨਾ। ਮੈਂ ਕਿਹਾ ਲੈ ਭਾਈ ਇਹਦਾ ਚਾਰ ਪਾ ਦੂੰਗੀ, ਹੈ ਨਾ, ਅਤੇ ਗਲ ਗਲ ਦਾ ਚਾਰ ਪਤਾ ਕਿੰਨਾ ਵਧੀਆ ਬਣਦਾ। ਮੇਰੇ ਨਾ ਦਾਦੀ ਜੀ ਪਾਉਂਦੇ ਹੁੰਦੇ ਸੀਗੇ, ਹੈ ਨਾ, ਜਿਵੇਂ ਗਲਗਲ ਦਾ, ਮਿਰਚਾਂ ਦਾ ਅਚਾਰ, ਹੈ ਨਾ, ਅੰਬ ਦਾ ਅਚਾਰ। ਅਤੇ ਮੈਨੂੰ ਵੀ ਐਂ ਲੱਗਦਾ, ਹੈ ਨਾ, ਜਿਵੇਂ ਮੇਰੇ ਮੈਨੂੰ ਇਹ ਕਹਿੰਦੇ ਤੈਨੂੰ ਕਿੱਥੋਂ ਚੀਜ਼ਾਂ ਯਾਦ ਆ ਜਾਂਦੀਆਂ, ਹੈ ਨਾ, ਬੈਠੀ ਬੈਠੀ ਨੂੰ ਵੀ ਇਸ ਚੀਜ਼ ਦਾ ਅਚਾਰ ਪਾਉਣਾ, ਇਸ ਚੀਜ਼ ਦਾ ਆਹ ਕਰਨਾ, ਹੈ ਨਾ। ਅਤੇ ਮੈਂ ਕਿਹਾ ਬਸ ਮੇਰੇ ਦਿਮਾਗ 'ਚ ਚੱਲਦਾ ਰਹਿੰਦਾ ਮੈਂ ਆਹ ਖਾਵਾਂ ਉਹ ਖਾਵਾਂ, ਇਸ ਚੀਜ਼ ਦਾ ਅਚਾਰ ਖਾਵਾਂ ਉਸ ਚੀਜ਼ ਦਾ ਅਚਾਰ। ਮੈਨੂੰ ਕਹਿੰਦੇ ਅਸੀਂ ਤਾਂ ਕਦੇ ਗਲਗਲ ਦਾ ਅਚਾਰ ਖਾਧਾ ਨਹੀਂ। ਮੈਂ ਕੋਈ ਨਹੀਂ, ਤੁਸੀਂ ਮੇਰੇ ਹੱਥ ਦਾ ਖਾ ਕੇ ਦੇਖਿਓ। ਹਾਏ ਰੱਬਾ, ਮੇਰਾ ਨਾ ਪਨੀਰ ਦੀ ਭੁਰਜੀ ਤੋਂ ਬਾਅਦ ਇੰਨਾ ਹਾਸਾ ਨਿਕਲੀ ਜਾਂਦਾ, ਹੈ ਨਾ। ਮੈਂ ਕਿਹਾ ਜੇ ਚੁੱਪ ਕਰ ਗਈ ਤਾਂ ਭਾਈ ਫਿਰ ਸਾਰੇ ਕੰਮਾਂ ਦੇ ਵਿੱਚ, ਹੈ ਨਾ, ਸਾਰਾ ਮਤਲਬ ਇਸ ਤਰ੍ਹਾਂ ਹੋਜੂ। ਦੇਖ ਲਓ ਨੂਨ ਪਾ ਤਾ ਆਪਾਂ, ਹੈ ਨਾ, ਅਤੇ ਮਿਰਚ ਪਾ ਤੀ, ਬਸ ਇਸ ਤਰ੍ਹਾਂ ਹੀ ਹਿਲਾ ਕੇ ਆਪਾਂ ਰੱਖ ਦਾਂਗੇ। ਅਤੇ ਤੇਲ ਆਪਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਪਾਵਾਂਗੇ, ਹੈ ਨਾ, ਨੂਨ ਮਿਰਚ ਪਾ ਕੇ ਇਸ ਤਰ੍ਹਾਂ ਹਿਲਾ ਕੇ, ਕਿਉਂਕਿ ਮਿਰਚਾਂ ਵੀ ਆਪਾਂ ਇਹਦੇ ਵਿੱਚ ਪਾਵਾਂਗੇ, ਹੈ ਨਾ। ਬਹੁਤ ਵਧੀਆ ਬਣਦਾ ਹੈਗਾ ਗਲਗਲ ਦਾ ਅਚਾਰ। ਹੁਣ ਮੈਂ ਖਾ ਰਹੀ ਹਾਂ ਆਮਲੇ ਦਾ ਮੁਰੱਬਾ। ਅਤੇ ਪਤਾ ਕੀ ਹੋਇਆ, ਮੈਂ ਇੱਕੋ ਦਮ ਨਾ ਪਤਾ ਨਹੀਂ ਕਿਉਂ, ਹੈ ਨਾ, ਜੀਭ ਕਦੇ ਕੁਛ ਮੰਗਣ ਲੱਗ ਜਾਂਦੀ ਭਾਈ, ਮੇਰੀ ਤਾਂ ਕਦੇ ਕੁਛ ਮੰਗਣ ਲੱਗ ਜਾਂਦੀ। ਫਿਰ ਮੈਂ ਤਾਂ ਭਾਈ ਫਰਿੱਜ ਦੇ ਵਿੱਚੋਂ ਆਮਲੇ ਦਾ ਮੁਰੱਬਾ ਕੱਢ ਕੇ ਲਿਆਈ।
ਕਿਤੇ ਵੀਡੀਓ ਦੇਖ ਕੇ ਸਾਰੇ ਕਹਿਣ ਵੀ ਭਾਈ ਤੁਸੀਂ ਖਾਂਦੇ ਰਹਿੰਦੇ ਹੋ, ਵੀਰ ਜੀ ਨੂੰ ਤਾਂ ਖਵਾਉਂਦੇ ਨਹੀਂ। ਇਹ ਕਿਆ ਹਾਲ ਬਣਾ ਰੱਖਿਆ ਅੱਜ ਵੀਰ ਜੀ ਨੇ ਤੁਹਾਡੇ ਨੇ, ਨਾ ਦਾੜੀ। ਲਓ ਜੀ ਤੁਸੀਂ ਵੀ ਖਾ ਲਓ ਆਮਲਿਆਂ ਦਾ ਮੁਰੱਬਾ, ਇੱਕ ਹੋਰ ਖਾਊਂਗੀ ਮੈਂ, ਦੋ ਰਹਿ ਗਏ। ਵਾਓ, ਖਾਣਾ ਹੋਰ? ਮੈਂ ਖਾ ਲਾਂ ਅੱਜ ਭਾਈ ਪੂਰੇ ਵਲੋਗ 'ਚ ਮੇਰਾ ਹਾਸਾ ਨਹੀਂ ਬੰਦ ਹੋਊਗਾ, ਮੈਨੂੰ ਐਂ ਲੱਗਦਾ ਹੈਗਾ ਹੈ ਨਾ। ਅਤੇ ਮੈਂ ਇੱਕ ਮੁਰੱਬਾ ਹੋਰ ਚੱਕ ਕੇ ਆਮਲੇ ਦਾ ਖਾ ਗਈ, ਅਤੇ ਮੈਨੂੰ ਪਤਾ ਕੀ ਕਹਿੰਦੇ, ਮੈਨੂੰ ਕਹਿੰਦੇ ਤੂੰ ਕੀ ਖਾਈ ਜਾਂਦੀ ਹੈ? ਮੈਂ ਕਿਹਾ ਆਮਲੇ ਦਾ ਮੁਰੱਬਾ। ਕਹਿੰਦੇ ਇਹ ਕੌਣ ਲਿਆ ਸੀ? ਮੈਂ ਕਿਹਾ ਆਪੇ ਤਾਂ ਲਿਆਏ ਸੀ। ਅੱਜ ਤਾਂ ਮੇਰੇ ਪਤੀ ਨੇ ਮੈਨੂੰ ਅਹਿਸਾਸ ਆ ਗਿਆ ਭਾਈ, ਮੈਨੂੰ ਕਹਿੰਦੇ ਮੈਂ ਤਾਂ ਲਿਆਇਆ ਨਹੀਂ। ਮੈਂ ਕਹਿੰਦੇ ਆਪਾਂ ਹੀ ਤਾਂ ਲਿਆਏ ਸੀਗੇ ਰਾਸ਼ਨ ਦੇ ਵਿੱਚ ਹੈ ਨਾ, ਅਤੇ ਫਰਿੱਜ 'ਚ ਪਿਆ ਸੀਗਾ, ਅਤੇ ਕਿਸੇ ਟਾਈਮ ਆਪਾਂ ਕੱਢ ਕੇ ਖਾਂਦੇ ਹਾਂ, ਰੋਜ਼ ਰੋਜ਼ ਨਹੀਂ ਮੈਂ ਖਾਂਦੀ ਐਵੇਂ ਕਹਿੰਦਾ ਹੈ ਨਾ, ਕਿ ਜਦੋਂ ਯਾਦ ਆ ਜਾਂਦਾ ਆਪਾਂ ਖਾ ਲੈਂਦੇ ਹਾਂ ਹੈ ਨਾ। ਅਤੇ ਅੱਜ ਨਾ ਮੇਰਾ ਜੀ ਕਰੀ ਜਾਂਦਾ ਸੀਗਾ, ਅਤੇ ਹੁਣ ਆਪਾਂ ਰਾਜਮਾਂਹ ਨੂੰ ਤੜਕਾ ਲਾਵਾਂਗੇ। ਰਾਜਮਾਂਹ ਭਾਈ ਪਤਾ ਕੀ ਹੋਇਆ, ਮੈਂ ਨਾ ਸਵੇਰੇ ਭਿਉਂਤੇ ਰਾਜਮਾਂਹ ਨਾ, ਥੋੜ੍ਹਾ ਜਿਹਾ ਮਿੱਠਾ ਸੋਡਾ ਪਾ ਕੇ ਹੈ ਨਾ, ਪਾਣੀ ਪਾ ਕੇ ਕੁੱਕਰ ਬੰਦ ਕਰਕੇ ਰੱਖਤਾ ਸੀਗਾ। ਫਿਰ ਮੈਂ ਮਤਲਬ ਉਬਲਨੇ ਧਰਤੇ ਰਾਜਮਾਂਹ ਹੈ ਨਾ, ਅਤੇ ਮਸਾਲਾ ਮੈਂ ਪਿਆਜ਼ ਟਮਾਟਰ ਲਸਣ ਅਦਰਕ ਦਾ ਪੀਸ ਕੇ, ਅਤੇ ਇਹ ਦੇਖ ਲਓ ਔਰਗੈਨਿਕ ਹਲਦੀ ਹੈ ਹੈ ਨਾ, ਅਤੇ ਇਹ ਲੈ ਕੇ ਆਏ ਸੀਗੇ, ਬਹੁਤ ਵਧੀਆ ਕਲਰ ਆਇਆ ਦੇਖ ਲਓ ਹੈ ਨਾ। ਔਰਗੈਨਿਕ ਚੀਜ਼ਾਂ ਦਾ ਤਾਂ ਵੈਸੇ ਵੀ ਹੈ ਨਾ, ਕਹਿੰਦੇ ਕਲਰ ਕੀ ਹੈ ਨਾ, ਬਹੁਤ ਜਿਵੇਂ ਹਲਦੀ ਦਾ ਤਾਂ ਖਾਸ ਕਰਕੇ ਹੈ ਨਾ, ਜਿਹੜੀਆਂ ਘਰ ਦੀਆਂ ਚੀਜ਼ਾਂ ਹੁੰਦੀਆਂ ਤਾਂ ਵੈਸੇ ਵੀ ਵਧੀਆ ਹੁੰਦੀਆਂ ਹੈ ਨਾ। ਅਤੇ ਮੈਂ ਕਿਹਾ ਹੋਰ ਵੀ ਕੋਈ ਚੀਜ਼ਾਂ ਲੈ ਆਇਓ, ਸੱਚ ਦੱਸਾਂ ਕਈ ਵਾਰ ਨਾ ਬਸ ਕੀ ਦੱਸਾਂ ਤੁਹਾਨੂੰ ਮੈਂ ਹੈ ਨਾ, ਚਲੋ ਛੱਡੋ ਪਰੇ। ਹੁਣ ਦੇਖ ਲਓ ਜੀ ਮਸਾਲਾ ਕਿੰਨਾ ਸੋਹਣਾ ਭੁੰਨਿਆ ਗਿਆ ਆਪਣਾ ਹੈ ਨਾ, ਅਤੇ ਲਾਲ ਲਾਲ ਹੋ ਗਿਆ, ਅਤੇ ਵਿੱਚ ਇਹਦੇ ਦੇਖ ਲਓ ਨਾ ਤਾਂ ਕੋਈ ਮੈਂ ਇਹੋ ਜਿਹੀ ਚੀਜ਼ ਪਾਈ ਹੈ ਨਾ ਜਿਹਦੇ ਨਾਲ ਕਲਰ ਆਵੇ, ਬਸ ਹਲਦੀ ਨਾਲ ਹੀ ਕਲਰ ਆ ਗਿਆ। ਅਤੇ ਅੱਜ ਡੱਬਾ ਖੋਲ੍ਹਿਆ ਸੀਗਾ, ਦੇਸੀ ਘਿਓ ਪਾ ਕੇ ਆਪਾਂ ਕੁੱਕਰ ਬੰਦ ਕਰ ਦਾਂਗੇ ਹੈ ਨਾ। ਅਤੇ ਮੈਨੂੰ ਇਹ ਸੀਗਾ, ਮੈਂ ਕਿਹਾ ਚੱਲ ਇਹਨਾਂ ਵਾਸਤੇ ਨੋਨ ਵੈੱਜ ਪਿਆ ਇਹ ਖਾ ਲੈਣਗੇ, ਅਤੇ ਮੈਂ ਇਹ ਬੱਚਿਆਂ ਵਾਸਤੇ ਬਣਾ ਦਿੰਦੀ ਰਾਜਮਾਂਹ ਚਾਵਲ, ਅਤੇ ਵਧੀਆ ਵਧੀਆ ਜਿਹਾ ਤੜਕਾ ਲਾ ਕੇ ਮੈਂ ਕਿਹਾ ਚੱਲ ਇਹਦੇ ਵਿੱਚ ਵੀ ਨਾ ਮਿਰਚਾਂ ਥੋੜ੍ਹੀਆਂ ਜਿਹਾ ਪਾ ਦੂੰਗੀ ਹੈ ਨਾ, ਅਤੇ ਚਟਪਟਾ ਜਿਹਾ ਅੱਜ ਲੰਚ ਬਣੂਗਾ। ਅਤੇ ਜੀ ਤਾਂ ਦੱਸਾਂ ਮੇਰਾ ਵੀ ਕਰੀ ਜਾਂਦਾ ਸੀ ਮੈਂ ਕੁਛ ਇਹੋ ਜਿਹਾ ਬਣਾਵਾਂ ਚਟਪਟਾ ਜਿਹਾ ਹੈ ਨਾ, ਅਤੇ ਫਿਰ ਮੈਂ ਬਣਾ ਤਾ। ਲਓ ਜੀ ਸਭ ਕੁਛ ਬਣ ਚੁੱਕਿਆ। ਮੈਨੂੰ ਕਹਿੰਦੇ ਨਹੀਂ ਮੈਂ ਤਾਂ ਰਾਜਮਾਂਹ ਚਾਵਲ ਹੀ ਖਾਊਂਗਾ, ਮੈਂ ਕਿਹਾ ਚਲੋ ਠੀਕ ਹੈ। ਅਤੇ ਅੱਜ ਭਾਈ ਮੈਂ ਫਿਰ ਸਲਾਦ ਕੱਟਿਆ, ਅਤੇ ਮੈਂ ਵੈਸੇ ਬਹੁਤ ਘੱਟ ਤੁਹਾਨੂੰ ਪਤਾ ਸਲਾਦ ਖਾਂਦੀ ਹਾਂ ਹੈ ਨਾ, ਖੀਰਾ ਵਗੈਰਾ ਮੇਰੇ ਤਾਂ ਪੇਟ 'ਚ ਦਰਦ ਹੋ ਜਾਂਦਾ। ਅਤੇ ਅੱਜ ਮੈਂ ਸਲਾਦ ਨਾ ਕੱਟ ਕੇ ਖਾਣ ਲੱਗੀ, ਅਤੇ ਮੈਨੂੰ ਕਹਿੰਦੇ ਵੀ ਤੂੰ ਮੈਨੂੰ ਤਾਂ ਦਿੱਤਾ ਨਹੀਂ। ਮੈਂ ਕਿਹਾ ਦੱਸ ਅੱਜ ਤਾਂ ਸਾਰੀਆਂ ਚੀਜ਼ਾਂ ਉਹ ਹੋ ਗਈਆਂ ਜਿਹੜੀ ਚੀਜ਼ ਮੈਂ ਖਾਣੀ, ਮੈਨੂੰ ਕਹਿੰਦੇ ਉਹ ਵੀ ਮੈਂ ਖਾਣੀ ਹੈ। ਮੈਂ ਕਿਹਾ ਚਲ ਕੋਈ ਨਹੀਂ ਮੈਂ ਕੱਟ ਲੈਣੀ। ਫਿਰ ਭਾਈ ਮੈਂ ਸਲਾਦ ਕੱਟਿਆ ਹੈ ਨਾ, ਅਤੇ ਸਲਾਦ ਕਿਵੇਂ ਕੱਟਿਆ ਇਹਦੀ ਮੈਂ ਸ਼ੋਰਟ ਵੀਡੀਓ ਬਣਾਈ ਹੈ, ਪਾਊਂਗੀ, ਤੁਸੀਂ ਜ਼ਰੂਰ ਦੇਖਿਓ ਠੀਕ ਹੈ। ਫਿਰ ਇਹਦੇ ਵਿੱਚ ਵਲੋਗ ਦੇ ਵਿੱਚ ਸਲਾਦ ਤਾਂ ਸਿੰਪਲ ਹੀ ਹੈ, ਪਰ ਪਤਾ ਨਹੀਂ ਕਿਉਂ ਬਹੁਤ ਸਵਾਦ ਬਣਿਆ ਸੀ, ਬਹੁਤ ਹੀ ਜ਼ਿਆਦਾ। ਪਲੇਟ ਲੱਗ ਚੁੱਕੀ ਹੈ, ਅਤੇ ਇਹ ਡਿਨਰ ਸੈੱਟ ਮੈਂ ਨਵਾਂ ਕੱਢਿਆ ਹੈਗਾ, ਨਵਾਂ ਨਹੀਂ ਮਤਲਬ ਇਸ ਤਰ੍ਹਾਂ ਦਾ ਇੱਕ ਦੋ ਵਾਰ ਅਸੀਂ ਯੂਜ਼ ਕੀਤਾ ਹੋਇਆ, ਪਰ ਪਲੇਟਾਂ ਮੈਂ ਚੇਂਜ ਕਰਤੀਆਂ ਹਨ। ਮੈਂ ਕਿਹਾ ਤੁਸੀਂ ਕਹੋਗੇ ਵੀਡੀਓ ਦੇ ਵਿੱਚ ਇੱਕੋ ਹੀ ਪਲੇਟਾਂ ਦਿਖਾਈ ਜਾਂਦੇ ਇੱਕੋ ਜਿਹੀਆਂ। ਯੰਮੀ ਸੰਡੇ ਦਾ ਲੰਚ ਬਹੁਤ ਵਧੀਆ ਬਣਿਆ, ਰਾਜਮਾਂਹ ਚਾਵਲ। ਅੱਛਾ ਇਹ ਨਾ ਪਤਾ ਕੀ ਕਰਦੇ ਆ, ਇਹ ਕੋਲੀ 'ਚ ਸਬਜ਼ੀ ਖਾਂਦੇ ਆ, ਅਤੇ ਮੈਨੂੰ ਇਸ ਤਰ੍ਹਾਂ ਪਲੇਟ ਸਜਾ ਕੇ ਪਸੰਦ ਹੈ, ਤਾਂ ਹੀ ਮੈਂ ਕਈ ਵਾਰ ਨਾ ਦੋ ਦੋ ਪਲੇਟਾਂ ਲਗਾਉਂਦੀ ਹੁੰਦੀ ਹਾਂ ਹੈ ਨਾ। ਅਤੇ ਇਹਨਾਂ ਨੂੰ ਆਪਣੇ ਸਟਾਈਲ ਦੇ ਵਿੱਚ ਖਾਣਾ ਪੀਣਾ ਪਸੰਦ ਹੈ ਮੈਨੂੰ, ਆਪਣੇ ਸਟਾਈਲ ਦੇ ਵਿੱਚ। ਮੈਨੂੰ ਇਸ ਤਰ੍ਹਾਂ ਹੈ ਨਾ ਮਿਕਸ ਜਿਹਾ ਕਰਕੇ ਨਾ ਦਾਲ ਚਾਵਲ ਜਾਂ ਰਾਜਮਾਂਹ ਚਾਵਲ ਛੋਲੇ ਚਾਵਲ ਉੱਪਰ ਸਲਾਦ ਰੱਖ ਕੇ ਹੈ ਨਾ, ਨਿੰਬੂ ਪਾ ਕੇ ਚਾਟ ਮਸਾਲਾ ਪਾ ਕੇ ਫਿਰ ਪਸੰਦ ਹੈ। ਲਓ ਜੀ ਹੁਣ ਅਸੀਂ ਸ਼ਾਮ ਹੋ ਗਈ ਹੈ ਨਾ, ਅਤੇ ਸ਼ਾਮ ਹੋ ਗਈ, ਹੁਣ ਅਸੀਂ ਤੁਹਾਨੂੰ ਲੇਕ ਅਤੇ ਨਜ਼ਾਰੇ ਦਿਖਾਉਂਦੇ ਹਾਂ ਹੈ ਨਾ। ਅਤੇ ਪਤਾ ਕੀ ਹੋਇਆ, ਇਹਨਾਂ ਨੇ ਜਾਣਾ ਸੀਗਾ, ਮੈਂ ਕਿਹਾ ਚੱਲ ਤੁਸੀਂ ਮੈਨੂੰ ਵੀ ਲੈ ਜਾਓ। ਫਿਰ ਭਾਈ ਅਸੀਂ ਦੋਨੋਂ ਜਾਣੇ ਚਲੇ ਗਏ ਹੈ ਨਾ, ਅਤੇ ਮੌਸਮ ਦੇਖ ਲਓ ਹੈ ਨਾ ਇਸ ਤਰ੍ਹਾਂ ਲੱਗ ਰਿਹਾ ਜਿਸ ਤਰ੍ਹਾਂ ਬਸ ਨਾ ਬਹੁਤ ਜ਼ਿਆਦਾ ਸਰਦੀ ਹੁੰਦੀ ਹੈ। ਲਓ ਜੀ ਲੇਕ ਦਾ ਨਜ਼ਾਰਾ ਦੇਖ ਲਓ ਤੁਸੀਂ, ਅੱਜ ਤਾਂ ਭਾਈ ਰਸ਼ ਘੱਟ ਹੈ ਹੈ ਨਾ, ਮੌਸਮ ਵੀ ਚੇਂਜ ਹੋ ਰਿਹਾ ਨਾ। ਅੱਜ ਮੈਂ ਬਹੁਤ ਦਿਨਾਂ ਬਾਅਦ ਇਹਨਾਂ ਨਾਲ ਘਰੋਂ ਬਾਹਰ ਨਿਕਲੀ ਹੈ ਨਾ, ਅਤੇ ਮੈਨੂੰ ਤਾਂ ਕਹਿੰਦੇ ਰਹਿੰਦੇ ਆ ਵੀ ਮੈਂ ਜਿੱਥੇ ਜਿੱਥੇ ਵੀ ਜਾਣਾ ਤੂੰ ਚੱਲ ਹੈ ਨਾ, ਵੀ ਜਿੱਥੇ ਜਿੱਥੇ ਮੈਂ ਜਾ ਸਕਦੀ ਹਾਂ, ਅਤੇ ਹਰੇਕ ਜਗ੍ਹਾ ਤਾਂ ਇਹਨਾਂ ਨਾਲ ਮੈਂ ਜਾ ਵੀ ਨਹੀਂ ਸਕਦੀ। ਜਿਸ ਤਰ੍ਹਾਂ ਲੇਕ 'ਤੇ ਜਾਂ ਕੋਈ ਪ੍ਰੋਗਰਾਮ ਖਾਸ ਹੁੰਦਾ ਮੈਨੂੰ ਕਹਿ ਦਿੰਦੇ ਚੱਲ ਹੈ ਨਾ, ਅਤੇ ਬਸ ਮੈਂ ਆਪ ਹੀ ਨਹੀਂ ਜਾਂਦੀ ਹੈਗੀ। ਅੱਜ ਮੈਂ ਬਹੁਤ ਦਿਨਾਂ ਬਾਅਦ
मतलब घरों बाहर निकली हाँ तो मैं बहुत अच्छा लग्या, बहुत ही ज़्यादा अच्छा लग्या। अज मैं अपने आप वास्ते टाइम कढ़िया तो बहुत अच्छा लगता है ना। जिवें मैं कल कह रही सी भी आपां नूं घरों बाहर जरूर निकलना चाहिए, अपने आप नूं टाइम देना चाहिए है ना। अपने वास्ते वो पल खास होंगे जिस टाइम असी अपने आप खुश होकर बाहर निकलते हैं और खुश होकर है ना अपनी अपने दिन को इंजॉय करते हैं। सही कह रही हाँ ना मैं, तो अज का दिन मेरा बहुत वधिया मतलब गया, हसी मजाक वाला मेरा मूड भी अज काफ़ी दिनों बाद है ना देखने को मिले होगा थोनू। तो किसी टाइम वैसे तो मैं हसती रहनी हाँ है ना, मजाक करती रहनी हाँ, ऐसा कुछ नहीं है। बस किसी किसी टाइम अंदर जी टेंशन होंगी ना उदो आप खुल के हस नहीं पाते है ना, फिर अपनी हसी में भी दबा लें। सो अपनी हसी में हमेशा सानू मतलब खुल के दिखाना चाहिए है ना, हसी खुल के मतलब दिसनी चाहिए साढ़े फेस से है ना। अज ब्लॉग दे विच मैं बहुत इंजॉय किया है ना, तो तुसी दस्यो जरूर ठीक है। तो कहते ना चीज़ वो बनाओ जिस दे विच थोनू भी मज़ा आवे है ना, तो देखन दा भी आवे तो वीडियो बनाने दा भी आवे। सही कह रही हूँ ना मैं, तो अज का मैनू ब्लॉग बहुत खुद नू अच्छा लग रहा है ना कि मेरा मूड इन्ना अच्छा है। परमात्मा करे इस तरह का ही रवे मेरा मूड भी, और भी वीडियो देख दो थोड़ा भी मूड इस तरह रहे। तो अज की वीडियो थोनू किवें लगी जरूर दस्यो ठीक है। अज का ब्लॉग मेरे वास्ते बहुत खास है ना, संडे वाला दिन है और जॉब भी इन्हों की है ना, तो असी घूम फिर भी रहे हैं और खाने पीने का भी खूब मज़ा लिया असी, तो हसी मजाक भी खूब किया है ना, खाना भी अच्छा खाया, तो कहते ना आमले का मुरब्बा भी खाया तो रस्ते जो जो भी शूट होया है ना, सैल्फियां लीतियां जा रही हैं, मैं सब कुछ शूट किया। तो हूँ असी घर में चलते हैं जी वापस है ना, तो चाह इन्होंने पीती नहीं सी, मैं कहते मैं नहीं पीनी तू पी ली, मैं चंगा बस इतों ही इन्होंने मैं घर छड़ के है ना, तो ऑफिस लंघ जाना सीगा। तो छुट्टी वाले दिन तो भी इलावा है ना असी होर भी दिन अपना इंजॉय कर सकते हैं है ना, अपने पल नू बहुत अच्छा बता सकते हैं। सही कह रही हूँ ना मैं, कई बार आप उम्मीद ला के है ना बैठे रहने भी अज छुट्टी है अज वधिया है ना आप घूम फिर के आवेंगे, पर वो दिन बिल्कुल भी सही नहीं बीतता जिस चीज़ की असं उम्मीद करते हैं। पर जिस पल नू असी ये सोचते हैं ना चल कोई गल नहीं है ना ये भी जा रहे हैं, या असं दोनों कट्ठे इधर जा जाने उधर जा जाने, उही पल साडा छुट्टी वाला हुंदा, उही पल साडा इंजॉय वाला हुंदा। सही कह रही है ना, उही पल खुशी वाला हुंदा। लो जी हुण आपां ये कढ लैन एक्टिवा है ना, तो मैं करदा जी इधर आ जिहड़ा गेट जिहा बंद करदा, लो जी बंद करता। मैं काश जी मैं फुल हुंदी फिर फुल फुल आ जिहड़े फुल जिहे बने हुए है, मैं फुल हुंदी फिर तुसी की हुंदे फिर? अच्छा देखो किन्ने सोहने सोहने फुल आए हाए, तो जे मैं आह पेड़ जा हुंदी फिर लगता तो ए है जिम्मे मौसम ना ठंडा ही हो गया है ना हूँ, पर ठंड है नहीं है ना, एक बार मीह पै चुका ना है। हाँ सही गल है भाई, काफ़ी ठंड, एक मीह पै गया ना बहुत ठंड हो जानी है, आप जैकट पहले ही कढ़ लाँगे नहीं भाई। हाँ पांच बज गए, इन्हों नूं कह दो माड़ा जिहा असीं निकल जाईए फिर बंद कर दिओ। लो जी चौंक देख लो तुसीं, चंडीगढ़ दे चौंक बहुत सोहणे आ। लो जी हुण आपां घरे चलदे हाँ, जिवें तुहानू दस्या सीगा है ना, ये मैनू घरे छड्ड देणगे ते आप ऑफिस चले जाणगे, चाह असीं अलग अलग पीवांगे अज है ना। तो अज का ब्लॉग तुहानू किवें लग्या जरूर दस्यो जिथों भी साडा ब्लॉग देखदे हो तुसीं, ये साडा नहीं ये तुहाडा अपना ब्लॉग है ठीक है। तो कल नू फिर एक नवीं वीडियो लैके तुहाडे अगे हाजिर हुंदे आ, उम्मीद वास्ते बाय बाय।